ਗੁਰਦਾਸਪੁਰ ਵਿੱਚ ਲੁਟੇਰਿਆਂ ਵੱਲੋਂ ਬਲਾਕ ਸੰਮਤੀ ਗੁਰਦਾਸਪੁਰ ਦੇ ਚੇਅਰਮੈਨ ਦੀ ਕਾਰ ਚੋਂ 6 ਲੱਖ ਰੁਪਏ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਚੇਅਰਮੈਨ ਹਰਬਰਿੰਦਰ ਸਿੰਘ ਪਾੜਾ ਬੈਂਕ ਚੋਂ 6 ਲੱਖ ਰੁਪਏ ਕਢਾਉਣ ਤੋਂ ਬਾਅਦ ਨਿੱਜੀ ਕੰਮ ਲਈ ਕਾਰ 'ਚ ਮਾਰਕੀਟ ਕਮੇਟੀ ਦਫ਼ਤਰ ਆਏ ਸਨ ਅਤੇ ਜਦੋਂ ਵਾਪਸ ਦਫ਼ਤਰ ਤੋਂ ਬਾਹਰ ਆਏ ਤਾਂ ਦੇਖਿਆ ਕਿ ਕਾਰ ਦੀ ਅਗਲੀ ਬਾਰੀ ਦਾ ਸ਼ੀਸ਼ਾ ਟੁੱਟਿਆ ਹੋਇਆ ਸੀ ਅਤੇ ਡੈਸ਼ਬੋਰਡ 'ਚ ਪਏ 6 ਲੱਖ ਰੁਪਏ ਗਾਇਬ ਸਨ। ਉਧਰ ਪੁਲਿਸ ਨੇ ਫੋਰੈਂਸਿਕ ਮਾਹਿਰਾਂ ਦੀ ਟੀਮ ਦੀ ਸਹਾਇਤਾ ਨਾਲ ਮਾਮਲੇ ਦੀ ਜਾਂਚ ਆਰੰਭ ਕਰ ਦਿੱਤੀ ਹੈ। ਮੈਂ ਬੈਂਕ 'ਚੋਂ ਪੈਸੇ ਲੈ ਕੇ ਆਇਆ 6 ਲੱਖ ਰੁਪਇਆ ਕਢਾ ਕੇ, ਇੱਥੇ ਮਾਰਕੀਟ ਕਮੇਟੀ ਆਫਿਸ ਆਇਆ ਕੰਮ ਆਪਣੇ, ਗੱਡੀ 'ਚ ਡੈਸ਼ਬੋਰਡ 'ਚ ਪਏ ਸੀ ਅਤੇ ਜਦੋਂ ਮੈਂ ਕੰਮ ਤੋਂ ਵਾਪਸ ਗਿਆ ਜਾ ਕੇ ਗੱਡੀ 'ਚ ਵੇਖਿਆ ਤਾਂ ਸ਼ੀਸ਼ਾ ਟੁੱਟਿਆ ਪਿਆ ਅਤੇ ਚੋਰੀ ਹੋ ਗਈ। ਇੱਥੇ ਮੈਨੂੰ ਹਾਰਡਲੀ 6-7 ਮਿੰਟ ਲੱਗੇ ਹੋਣਗੇ।